ਆਪਣੀਆਂ ਮੰਗਾਂ ਨੂੰ ਲੈ ਕੇ ਅੱਜ ਵਿੱਤ ਮੰਤਰੀ ਮਨਪ੍ਰੀਤ ਸਿੰਘ ਬਾਦਲ ਦੇ ਬਾਹਰ ਆਂਗਣਵਾੜੀ ਵਰਕਰਾਂ ਦਾ ਧਰਨਾ ਪਹੁੰਚਿਆ ਦੂਜੇ ਦਿਨ ਵਿੱਚ ਤੇ ਵੱਡੀ ਗਿਣਤੀ ਵਿੱਚ ਹੋਈਆਂ ਵਰਕਰਾਂ ਸ਼ਾਮਲ। ਦੱਸ ਦਈਏ ਕਿ ਆਂਗਣਵਾੜੀ ਵਰਕਰਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਸਾਰੇ ਹੀ ਜਿੰਨੇ ਕੈਬਨਿਟ ਮੰਤਰੀ ਦੇ ਉਹਨਾਂ ਦੇ ਬਾਹਰ ਧਰਨੇ ਦਿੱਤੇ ਜਾ ਰਹੇ ਹਨ ਅਤੇ ਅੱਜ ਬਠਿੰਡਾ ਦੇ ਵਿੱਤ ਮੰਤਰੀ ਮਨਪ੍ਰੀਤ ਸਿੰਘ ਬਾਦਲ ਦੇ ਦਫ਼ਤਰ ਦੇ ਬਾਹਰ ਅੱਜ ਇਹਨਾਂ ਦਾ ਧਰਨਾ ਦੂਸਰੇ ਦਿਨ ਵਿੱਚ ਸ਼ਾਮਲ ਹੋ ਗਿਆ ਅਤੇ ਵੱਡੀ ਗਿਣਤੀ ਦੇ ਵਿੱਚ ਵਰਕਰਾਂ ਪਹੁੰਚੀਆਂ ਅਤੇ ਉਹਨਾਂ ਨੇ ਪੰਜਾਬ ਸਰਕਾਰ, ਵਿੱਤ ਮੰਤਰੀ ਅਤੇ ਜ਼ਿਲ੍ਹਾ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਦੇ ਖਿਲਾਫ਼ ਨਾਅਰੇਬਾਜ਼ੀ ਕੀਤੀ। ਉਹਨਾਂ ਬੋਲਦਿਆਂ ਕਿਹਾ ਕਿ ਅੱਜ ਸਾਡਾ ਧਰਨਾ ਦੂਸਰੇ ਦਿਨ ਵਿੱਚ ਸ਼ਾਮਲ ਹੋ ਗਿਆ ਅਤੇ ਅਸੀਂ ਇਹ ਧਰਨਾ ਅੱਜ ਇੱਥੇ ਸਮਾਪਤ ਕਰਕੇ ਅਤੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੂੰ ਇੱਕ ਲੈਟਰ ਖੂਨ ਦੇ ਨਾਲ ਲੈਟਰ ਲੈ ਕੇ ਭੇਜਾਂਗੇ ਕਿ ਸਾਡੀਆਂ ਮੰਗਾਂ ਮੰਨੀਆਂ ਜਾਣ। ਹਾਂਜੀ, ਮੈਂ ਕਿਰਨਜੀਤ ਕੌਰ, ਬਲਾਕ ਪ੍ਰਧਾਨ ਮਲੋਟ ਤੋਂ ਹਾਂ। ਅੱਜ ਸਾਡੀ ਇੱਥੇ ਵਿੱਤ ਮੰਤਰੀ ਦੇ ਧਰਨਾ ਪ੍ਰਦਰਸ਼ਨ ਸੀ। ਕੱਲ੍ਹ ਸਾਡਾ ਪਹਿਲੇ ਦਿਨ ਦਾ ਪ੍ਰਦਰਸ਼ਨ ਸੀ, ਅੱਜ ਸਾਡਾ ਦੂਜੇ ਦਿਨ ਦਾ ਪ੍ਰਦਰਸ਼ਨ ਸੀ। ਸਾਨੂੰ ਕੱਲ੍ਹ ਵੀ ਥੋੜ੍ਹਾ ਜਿਹਾ ਹਰਾਸਮੈਂਟ ਕੀਤੀ ਗਈ ਇਹਨਾਂ ਨੇ, ਜਦੋਂ ਕਿ ਕੱਲ੍ਹ ਅਸੀਂ ਇਹਨਾਂ ਨੂੰ ਦੱਸਿਆ ਹੋਇਆ ਸੀਗਾ ਵੀ ਅਸੀਂ ਕੱਲ੍ਹ ਨੂੰ ਫਿਰ ਆਉਣਾ ਗਾ। ਹੁਣ ਸਾਡੀਆਂ ਵਰਕਰਾਂ ਨੂੰ ਉੱਥੇ ਰੋਕ ਕੇ ਕਹਿੰਦੇ ਆ ਵੀ ਅਸੀਂ DSP ਨਾਲ ਗੱਲਬਾਤ ਕਰਨੀ, ਕਿਉਂ ਕੱਲ੍ਹ ਦਾ ਪਤਾ ਨਹੀਂ, ਕੱਲ੍ਹ ਦੀ ਅਸੀਂ ਕਿੰਨੇ ਦਿਨ ਹੋ ਗਏ ਪਹਿਲਾਂ ਅਸੀਂ ਅਖਬਾਰ 'ਚ ਕਾਲ ਦਿੱਤੀ ਆ, ਫਿਰ ਅਸੀਂ ਹੁਣ ਇਹਨਾਂ ਨੂੰ ਕੱਲ੍ਹ ਵੀ ਕਹਿ ਕੇ ਗਏ ਹਾਂ ਵੀ ਅਸੀਂ ਕੱਲ੍ਹ ਨੂੰ ਆਉਣਾ ਅਤੇ ਸਾਨੂੰ ਹਰਾਸ਼ ਨਾ ਕੀਤਾ ਜਾਵੇ, ਜਾਣ ਬੁੱਝ ਕੇ ਪੁਲਿਸ ਸਾਨੂੰ ਹਰਾਸ਼ਮੈਂਟ ਕਰਦੀ ਹੈ। ਸਮਾਪਤੀ ਅੱਜ ਲਾਸਟ ਦੇਣਾ? ਹਾਂਜੀ, ਅੱਜ ਲਾਸਟ ਦੇਣਾ, ਇੱਥੇ ਲਾਸਟ ਦੇਣਾ, ਪਰ ਅਸੀਂ ਸਾਡੇ ਹੋਰ ਜਿਵੇਂ ਪ੍ਰੋਗਰਾਮ ਉਲੀਕੇ ਹੋਏ, ਹਰ ਸ਼ਨੀਵਾਰ ਐਤਵਾਰ ਸਾਡੇ ਜ਼ਿਲ੍ਹਿਆਂ ਦੇ ਪ੍ਰੋਗਰਾਮ ਹੁੰਦੇ ਆ, ਉਹ ਚਾਲੂ ਰਹਿਣਗੇ ਸਤੰਬਰ ਮਹੀਨੇ ਤੱਕ। ਮੇਰਾ ਨਾਂ ਸ਼ਿੰਦਰਪਾਲ ਕੌਰ, ਆਲ ਪੰਜਾਬ ਆਂਗਣਵਾੜੀ ਮੁਲਾਜ਼ਮ ਯੂਨੀਅਨ ਸਟੇਟ ਦੀ ਦਫ਼ਤਰ ਸਕੱਤਰ ਹਾਂ ਜੀ ਮੈਂ। ਸਾਡਾ ਜਿਹੜਾ ਹੈਗਾ ਜੀ, ਇੱਕ ਸਟੇਟ ਕਮੇਟੀ ਨੇ ਫੈਸਲਾ ਕੀਤਾ ਸੀਗਾ ਵੀ ਪਹਿਲਾਂ ਅਸੀਂ MLA ਦੇ ਰਾਹੀਂ ਜਿਹੜੇ ਸੀਗੇ ਪੰਜਾਬ ਦੇ ਮੰਤਰੀ ਮੁੱਖ ਮੰਤਰੀ ਨੂੰ ਬਲੱਡ ਨਾਲ ਲਿਖ ਕੇ ਮੰਗ ਪੱਤਰ ਭੇਜਣ ਦਾ ਪ੍ਰੋਗਰਾਮ ਸੀ। ਹੁਣ ਸਾਡਾ ਜਿਹੜਾ ਹੈਗਾ ਕੈਬਨਿਟ ਮੰਤਰੀ ਦੇ ਬਾਰ ਵਿੱਚ ਦੋ ਤੋਂ ਦਿਨਾਂ ਦਾ ਜਿਹੜਾ ਸਾਡੀ ਕਿ ਭੁੱਖ ਹੜਤਾਲ ਰੱਖ ਕੇ ਧਰਨਾ ਕਰਕੇ ਅਸੀਂ ਬਲੱਡ ਨਾਲ ਮੰਗ ਪੱਤਰ ਲਿਖ ਕੇ ਅਤੇ ਉਹ ਅਸੀਂ ਮੁੱਖ ਮੰਤਰੀ ਰਾਹੀਂ ਭੇਜਣਾ ਹੈਗਾ। ਪਰ ਕੱਲ੍ਹ ਸਾਡਾ ਜਿਹੜਾ ਇੱਥੇ ਪਹਿਲੇ ਦਿਨ ਦਾ ਧਰਨਾ ਸੀ, ਅੱਜ ਸਾਡਾ ਦੂਜੇ ਦਿਨ ਦਾ ਧਰਨਾ ਹੈਗਾ। ਇੱਥੋਂ ਦੀ ਜਿਹੜੀ ਪੁਲਿਸ, ਕੱਲ੍ਹ ਵੀ ਜਦੋਂ ਮੈਂ 5-6 ਵਰਕਰ ਸੀ ਮੇਰੇ ਨਾਲ, ਕੱਲ੍ਹ ਵੀ ਉਹਨਾਂ ਨੇ ਮੈਨੂੰ ਰੋਕਿਆ, ਕੱਲ੍ਹ ਵੀ ਮੈਂ ਧੱਕੇ ਨਾਲ ਲੰਘੀ, ਅੱਜ ਵੀ ਜਦੋਂ ਮੈਂ ਇੱਥੋਂ ਲੈ ਵਰਕਰ ਆਪਦੀਆਂ ਲੈ ਕੇ ਪਹੁੰਚੀ, ਅੱਜ ਮੁਕਤਸਰ ਜ਼ਿਲ੍ਹੇ ਦੀ ਵਾਰੀ ਸੀਗੀ ਅਤੇ ਪੁਲਿਸ ਨੇ ਸਾਡੇ ਨਾਲ ਧੱਕਾ ਕੀਤਾ। ਸਾਡੀਆਂ ਵਰਕਰਾਂ ਉੱਪਰ ਦੇ ਆਹ ਜਿਹੜੇ ਫੁੱਟਪਾਥ ਬਣੇ ਆ, ਇਹਦੇ ਉੱਪਰ ਦੀ ਲੰਘ ਕੇ ਆਈਆਂ ਹੈਗੀਆਂ। ਪਤਾ ਨਹੀਂ ਇਹ ਪ੍ਰਸ਼ਾਸਨ ਨੂੰ ਕੀ ਹੈਗਾ, ਪੁਲਿਸ ਪ੍ਰਸ਼ਾਸਨ ਨੂੰ ਮਿਲਦਾ ਹੈਗਾ ਵੀ ਇਹ ਸਾਡੇ ਨਾਲ ਧੱਕੇਸ਼ਾਹੀ ਕਿਉਂ ਕਰਦੇ ਹੈਗੇ ਆ। ਸਾਡੀਆਂ ਮੰਗਾਂ ਇਹ ਹੈਗੀਆਂ ਜੀ, ਸਾਡੀ ਮੇਨ ਮੰਗ ਹੈਗੀ ਆ 3 ਸਾਲ ਤੋਂ 6 ਸਾਲ ਦੇ ਜਿਹੜੇ ਬੱਚੇ ਹੈਗੇ ਆ ਸਾਡੇ ਪ੍ਰੀ ਨਰਸਰੀ ਕਲਾਸਾਂ ਪ੍ਰਾਇਮਰੀ ਸਕੂਲਾਂ ਦੇ ਵਿੱਚ ਗਈਆਂ ਹੈਗੀਆਂ, ਉਹ ਸਾਡੇ ਬੱਚੇ ਵਾਪਸ ਕੀਤੇ ਜਾਣ। ਦੂਜੀ ਮੰਗ ਸਾਡੀ ਹੈਗੀ, ਸਾਨੂੰ ਹਰਿਆਣਾ ਪੈਟਰਨ ਦਿੱਤਾ ਜਾਵੇ, ਮਿੰਨੀ ਵਰਕਰ ਨੂੰ ਫੁੱਲ ਦਾ ਦਰਜਾ ਦਿੱਤਾ ਜਾਵੇ, PMY ਦੇ ਜਿਹੜੇ ਹੈਗੇ ਪੈਸੇ ਉਹ ਸਾਡੇ ਜਿਹੜੇ ਹੈਗੇ ਏਰੀਅਲ ਸਮੇਤ ਸਾਨੂੰ ਦਿੱਤੇ ਜਾਣ, ਇੱਕ ਸਾਡਾ ਪੋਸ਼ਣ ਅਭਿਆਨ ਦਾ ਹੈਗੇ ਪੈਸੇ ਉਹ ਸਾਡੇ ਕੱਟੇ ਹੈਗੇ, ਸਰਕਾਰ ਕਰੋੜਾਂ ਰੁਪਈਆ ਸਾਡਾ ਨੱਪੀ ਬੈਠੀ ਹੈ ਉਹ ਸਾਨੂੰ ਦਿੱਤਾ ਜਾਵੇ। ਜੇ ਸਾਨੂੰ ਇਹ ਸਾਡੇ ਮੰਗਾਂ ਨਹੀਂ ਮੰਨਣਗੇ ਤਾਂ ਅਸੀਂ ਜਿਹੜਾ ਹੈਗਾ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੇ ਜਿਹੜਾ ਸਰਕਾਰ ਨਹੀਂ ਆਉਂਦੇ ਵੀ ਅਸੀਂ ਕਾਂਗਰਸ ਦਾ ਡੱਟ ਕੇ ਵਿਰੋਧ ਕਰਾਂਗੇ। ਸਾਨੂੰ 4.5 ਸਾਲ ਹੋ ਗਏ ਅਸੀਂ ਸੜਕਾਂ, ਜਿਉਂ ਸਰਕਾਰ ਆਈ ਅਸੀਂ ਸੜਕਾਂ 'ਤੇ। ਜੇ ਤੁਸੀਂ ਚਾਹੁੰਦੇ ਹੋ ਕਿ ਹਰ ਤਰ੍ਹਾਂ ਦੀ ਖਬਰ ਤੁਹਾਡੇ ਤੱਕ ਪਹੁੰਚੇ ਤਾਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਘੰਟੀ ਨੂੰ ਆਲ 'ਤੇ ਕਰੋ।